ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ। ਪ੍ਰਧਾਨ ਸੰਜੀਵ ਕੁਮਾਰ ਹੀਰ ਜੀ ਦੇ ਦਫ਼ਤਰ ਵਿਖੇ ਹੈਪੀ ਗੁਰਾਇਆਂ ਦੇ ਨਵੇਂ ਸਿੰਗਲ ਟਰੈਕ ਗੀਤ ਦਿਲਜਾਨੀਆਂ ਦਾ ਪੋਸਟਰ ਸਾਬਕਾ ਚੇਅਰਮੈਨ ਅਮਰਜੀਤ ਸਿੰਘ ਸੰਧੂ, ਮਾਰਕੀਟ ਕਮੇਟੀ ਗੁਰਾਇਆਂ, ਪ੍ਰਧਾਨ ਸੰਜੀਵ ਕੁਮਾਰ ਹੀਰ ਜੀ ਦੀ ਮੌਜੂਦਗੀ ਵਿੱਚ ਰਿਲੀਜ਼ ਕੀਤਾ ਗਿਆ ਅਤੇ ਹੈਪੀ ਗੁਰਾਇਆਂ ਨੂੰ ਆਪਣੇ ਇਸ ਨਵੇਂ ਸਿੰਗਲ ਟਰੈਕ ਗੀਤ ਦਿਲਜਾਨੀਆਂ ਦੇ ਪੋਸਟਰ ਰਿਲੀਜ਼ ਹੋਣ ਸਮੇਂ ਸਾਬਕਾ ਚੇਅਰਮੈਨ ਅਮਰਜੀਤ ਸਿੰਘ ਸੰਧੂ ਅਤੇ ਪ੍ਰਧਾਨ ਸੰਜੀਵ ਕੁਮਾਰ ਹੀਰ ਵੱਲੋਂ ਸ਼ੁਭਕਾਮਨਾਵਾਂ ਵੀ ਦਿੱਤੀਆਂ ਗਈਆਂ। ਪੋਸਟਰ ਰਿਲੀਜ਼ ਕਰਦੇ ਸਮੇਂ ਸਰਦਾਰ ਅਮਰਜੀਤ ਸਿੰਘ ਸੰਧੂ, ਪ੍ਰਧਾਨ ਸੰਜੀਵ ਕੁਮਾਰ ਹੀਰ ਜੀ ਤੋਂ ਇਲਾਵਾ ਹਰਮੇਸ਼ ਲਾਲ ਕੌਂਸਲਰ, ਗਾਇਕ ਹੈਪੀ ਗੁਰਾਇਆਂ, ਜਿੰਮੀ ਸਿੰਗਰ ਗੁਰਾਇਆਂ, ਮਨਜੀਤ ਹੀਰ, ਮਹਿੰਦਰ ਹੀਰ, ਸ਼ਾਮ ਸਰਗੁਦੀ, ਰਾਜਕੁਮਾਰ ਸ਼ਰਮਾ ਜੀ, ਸਰਦਾਰ ਤੇਜਾ ਸਿੰਘ, ਨਛੱਤਰ ਸਿੰਘ ਦੰਦੂਵਾਲ, ਰਸ਼ਪਾਲ ਰੇਸ਼ੀ, ਅੰਸ਼ ਹੀਰ ਅਤੇ ਹੋਰ ਪਤਵੰਤੇ ਸੱਜਣ ਮੌਜੂਦ ਸਨ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਹੈਪੀ ਗੁਰਾਇਆਂ। ਅੱਜ ਮੇਰਾ ਗੁਰਾਇਆਂ ਵਿਖੇ ਸੰਜੀਵ ਕੁਮਾਰ ਹੀਰ ਜੀ ਦੇ ਆਫਿਸ ਵਿਖੇ ਮੇਰਾ ਨਿਊ ਸੌਂਗ ਦਿਲ ਜਾਨੀਆਂ, ਜੋ ਕਿ ਅਮਰਜੀਤ ਸਿੰਘ ਸੰਧੂ ਜੀ ਨੇ ਰਿਲੀਜ਼ ਕੀਤਾ ਗਿਆ ਅਤੇ ਉਹਨਾਂ ਦੀ ਪੂਰੀ ਟੀਮ ਨੇ ਕੀਤਾ ਹੈ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮੇਰਾ ਵੱਡਾ ਭਰਾ ਸੰਜੀਵ ਕੁਮਾਰ ਹੀਰ ਅਤੇ ਮੇਰਾ ਵੱਡਾ ਭਾਜੀ ਜਿੰਮੀ ਗੁਰਾਇਆਂ ਅਤੇ ਰਾਜਕੁਮਾਰ ਜੀ, ਹੋਰ ਸਾਰੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। 10 ਅਗਸਤ ਨੂੰ ਇਹ ਮੇਰਾ ਸੌਂਗ ਰਿਲੀਜ਼ ਹੋ ਰਿਹਾ ਹੈ, ਤੋ ਸਾਰਿਆਂ ਨੇ ਸਪੋਰਟ ਕਰਨੀ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮੇਰੇ ਵੀਰ ਨੂਨੂ ਜਡਿਆਲਾ USA ਤੋਂ ਲਵ ਸੋਰਤਾ ਅਤੇ ਹੋਰ ਸਾਰੇ ਸੱਜਣਾ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵੱਧ ਤੋਂ ਵੱਧ ਮੇਰੇ ਸੌਂਗ ਨੂੰ ਸਪੋਰਟ ਕਰੋ, ਜੋ ਕਿ ਜਸ ਰਿਕਾਰਡ ਤੋਂ 10 ਅਗਸਤ ਨੂੰ ਰਿਲੀਜ਼ ਹੋ ਰਿਹਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੜੀ ਖੁਸ਼ੀ ਦੀ ਗੱਲ ਆ ਕਿ ਹੈਪੀ ਗੁਰਾਇਆਂ ਜੀ, ਜਿਨ੍ਹਾਂ ਨੇ ਦਿਲ ਜਾਨੀਆਂ ਗੀਤ ਜਿਹੜਾ ਸ਼ੂਟ ਕੀਤਾ ਆ, ਰਿਕਾਰਡ ਕੀਤਾ ਆ, ਉਹ ਅੱਜ ਅਸੀਂ ਉਹਦਾ ਪੋਸਟਰ ਰਿਲੀਜ਼ ਕਰਨ ਜਾ ਰਹੇ ਹਾਂ ਅਤੇ ਇੰਦਰਜੀਤ ਸਿੰਘ ਦਾ ਇਹ ਲਿਖਿਆ ਹੋਇਆ ਗੀਤ ਜਿਹੜਾ ਪੰਜਾਬੀ ਸੱਭਿਆਚਾਰ ਦੀ ਤਰਜਮਾਨੀ ਕਰਦਾ, ਅਤੇ ਮੈਂ ਜਿੱਥੇ ਇਹਨਾਂ ਨੂੰ ਇਸ ਗੀਤ ਦੇ ਇਹਨਾਂ ਨੂੰ ਕੱਢਣ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਸਾਰਿਆਂ ਸਰੋਤਿਆਂ ਨੂੰ ਬੇਨਤੀ ਵੀ ਕਰਦਾ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਉਹ ਸੁਣਨ, ਅਤੇ ਨਾਲ ਦੀ ਨਾਲ ਇਹਨਾਂ ਨੂੰ ਵੀ ਅਪੀਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੰਜਾਬੀ ਸੱਭਿਆਚਾਰ ਦੀ ਸੇਵਾ ਕਰਦੇ ਹੋਏ ਸਮਾਜ ਨੂੰ ਸੇਧ ਦਿੰਦੇ ਜਿਹੜੇ ਗੀਤ ਆ ਉਹ ਲਿਖਣ ਅਤੇ ਗਾਉਣ, ਤਾਂ ਜੋ ਆਉਣ ਵਾਲੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਚੰਗੀ ਸੇਧ ਮਿਲ ਸਕੇ ਅਤੇ ਉਹ ਚੰਗੇ ਪਾਸੇ ਲੱਗ ਸਕੇ। ਸਾਰਿਆਂ ਦਾ ਧੰਨਵਾਦ ਅੱਜ ਹਰਮੇਸ਼ ਲਾਲ ਕੌਂਸਲਰ ਜੀ, ਸੰਜੀਵ ਹੀਰ ਜੀ, ਸਾਰੀ ਟੀਮ ਜਿਹੜੀ ਆ ਹੈਪੀ ਗੁਰਾਇਆਂ ਜੀ, ਇਹਨਾਂ ਦੇ ਨਾਲ ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜਾ ਉਹ ਪੋਸਟਰ ਆ ਉਹਨੂੰ ਰਿਲੀਜ਼ ਕਰਕੇ, ਤਾਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।